ਫਰੀਦਕੋਟ ਪੁਲਿਸ ਵੱਲੋਂ ਸਮਾਜ ਵਿਰੋਧੀ ਅੰਸਰਾਂ ਦੇ ਖਿਲਾਫ ਸ਼ੁਰੂ ਕੀਤੀ ਗਈ ਮੁਹਿੰਮ ਰੰਗ ਲਿਆਈ ਹੈ। ਸ਼ਹਿਰ ਦੀਆਂ ਲੁੱਟਾਂ ਕੋਹਾਂ ਕਰਨ ਵਾਲੇ ਅਤੇ ਮੋਟਰਸਾਈਕਲ ਚੋਰਾਂ ਦੇ ਦੋ ਗੈਂਗਾਂ ਦੇ 8 ਮੈਂਬਰ ਪੁਲਿਸ ਦੀ ਗ੍ਰਿਫਤ ਵਿੱਚ ਆ ਗਏ ਹਨ। ਇਹਨਾਂ ਆਰੋਪੀਆਂ ਤੋਂ ਪੁਲਿਸ ਨੇ ਚੋਰੀ ਕੀਤੇ ਹੋਏ 8 ਮੋਟਰਸਾਈਕਲ ਬਰਾਮਦ ਕੀਤੇ ਹਨ। ਇਹਨਾਂ ਤੋਂ ਕੁਝ ਦਿਨ ਪਹਿਲਾਂ ਹੀ ਰਿਕਸ਼ੇ ਤੇ ਜਾ ਰਹੀ ਇੱਕ ਲੜਕੀ ਤੋਂ ਖੋਇਆ ਗਿਆ ਲੈਪਟਾਪ ਵੀ ਬਰਾਮਦ ਹੋਇਆ ਹੈ। ਇਹੀ ਨਹੀਂ, ਇਹਨਾਂ ਤੋਂ ਦੋ ਰਿਵਾਲਵਰ ਅਤੇ ਜ਼ਿੰਦਾ ਕਾਰਤੂਸ ਵੀ ਬਰਾਮਦ ਹੋਏ ਹਨ। ਪੁਲਿਸ ਨੂੰ ਇਹਨਾਂ ਤੋਂ ਹੋਰ ਵੀ ਮਾਮਲਿਆਂ ਵਿੱਚ ਜਾਣਕਾਰੀ ਹਾਸਲ ਹੋਣ ਦੀ ਉਮੀਦ ਹੈ। ਇਹ ਜਾਣਕਾਰੀ ਫਰੀਦਕੋਟ ਦੇ ਐਸਐਸਪੀ ਦਰਸ਼ਨ ਸਿੰਘ ਮਾਨ ਨੇ ਪੱਤਰਕਾਰਾਂ ਨੂੰ ਵਿਸ਼ੇਸ਼ ਤੌਰ ਤੇ ਬੁਲਾਏ ਗਏ ਪੱਤਰਕਾਰ ਸੰਮੇਲਨ ਵਿੱਚ ਦਿੱਤੀ। ਪੁਲਿਸ ਦੇ ਮੁਤਾਬਿਕ ਇਹ ਦੋਵੇਂ ਗੈਂਗ ਫਰੀਦਕੋਟ ਵਿੱਚ ਮੋਟਰਸਾਈਕਲ ਚੋਰੀ ਕਰਨ ਦੇ ਨਾਲ ਨਾਲ ਲੁੱਟ ਖੋਹ ਵੀ ਕਰਦੇ ਸਨ। ਐਸਐਸਪੀ ਨੇ ਦੱਸਿਆ ਕਿ ਅਜੇ ਸਿੰਘ, ਸੁਰਿੰਦਰ ਸਿੰਘ, ਰਾਜਾ ਸਿੰਘ, ਗੁਰਕਿਰਤ ਸਿੰਘ, ਅਨਮੋਲ ਸਿੰਘ, ਪਵਨ ਕੁਮਾਰ, ਸਾਹਿਲ ਅਤੇ ਵਿੱਕੀ ਕੋਲੋਂ ਮਾਰੂ ਹਥਿਆਰ ਅਤੇ ਹੋਰ ਸਾਜੋ ਸਮਾਨ ਵੀ ਬਰਾਮਦ ਹੋਇਆ ਹੈ। ਇਹਨਾਂ ਦੇ ਖਿਲਾਫ ਪਹਿਲਾਂ ਵੀ ਕਈ ਅਪਰਾਧਿਕ ਮਾਮਲੇ ਦਰਜ ਕੀਤੇ ਜਾ ਚੁੱਕੇ ਹਨ। ਇਹਨਾਂ ਨੂੰ ਗ੍ਰਿਫਤਾਰ ਕਰਨ ਲਈ ਐਸਐਚਓ ਜਤਿੰਦਰ ਸਿੰਘ ਨੇ ਪੁਲਿਸ ਦੀਆਂ 4 ਟੀਮਾਂ ਬਣਾਈਆਂ ਅਤੇ ਇੱਕੋ ਸਮੇਂ ਵੱਖ ਵੱਖ ਛਾਪੇਮਾਰੀ ਦੌਰਾਨ ਉਕਤ 8 ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ 8 ਮੋਟਰਸਾਈਕਲ, 3 ਕਾਪੇ, 2 ਪਿਸਤੌਲ, ਜ਼ਿੰਦਾ ਕਾਰਤੂਸ ਬਰਾਮਦ ਹੋਏ ਹਨ। ਇਹਨਾਂ ਦੇ ਖਿਲਾਫ ਸਿਟੀ ਕੋਤਵਾਲੀ ਵਿੱਚ ਮੁਕੱਦਮੇ ਦਰਜ ਕਰਕੇ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾ ਰਿਹਾ ਹੈ। ਫਰੀਦਕੋਟ ਪੁਲਿਸ ਨੇ ਕੱਲ੍ਹ 2 ਗੈਂਗ ਫੜੇ ਨੇ। ਇੱਕ ਗੈਂਗ ਦੇ ਵਿੱਚ 4 ਮੈਂਬਰ ਇੱਕ ਪੁਲਿਸ ਪਾਰਟੀ ਨੇ ਫੜੇ ਨੇ ਅਤੇ ਦੂਜੀ ਪੁਲਿਸ ਪਾਰਟੀ ਫੜੇ ਨੇ। ਇਹਨਾਂ ਦੇ ਖਿਲਾਫ 399-402 ਦੇ 2 ਮੁਕੱਦਮੇ ਦਰਜ ਕੀਤੇ ਗਏ ਨੇ। ਇਹਨਾਂ ਤੋਂ 11 ਮੋਟਰਸਾਈਕਲ ਚੋਰੀ ਦੇ, 2 12 ਬੋਰ ਦੇ ਪਿਸਤੌਲ ਅਤੇ 1 4 ਪੰਜ ਦੇ ਲਵਲੀਨ ਕੌਰ ਨਾਂ ਦੀ ਲੜਕੀ ਤੋਂ ਇੱਥੋਂ ਲੈਪਟੋਪ, ਇਹਨਾਂ ਨੇ ਲੈਪਟੋਪ ਖੋਹ ਕੇ ਲੈ ਕੇ ਗਏ ਸੀ, ਉਹ ਵੀ ਬਰਾਮਦ ਹੋ ਗਿਆ। ਇਸ ਤੋਂ ਇਲਾਵਾ ਅੱਗੇ ਹਜੇ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ, ਹੋਰ ਵੀ ਬਰਾਮਦਗੀ ਦੀ ਆਸ ਹੈ।